ਸ੍ਰੀ ਅਕਾਲ ਸਤਿ ਸ਼੍ਰੀ ਰਮੀਰ, ਅਕਾਲ ਜੀ। ਹੋਰ ਕਿੱਦਾਂ ਠੀਕ ਠਾਕ? ਹਾਂਜੀ ਵਧੀਆ। ਹਾਂਜੀ, ਆਪਣਾ ਅੱਜ ਟੌਪਿਕ ਹੈਗਾ ਏ ਵੀ ਮੈਡੀਟੇਸ਼ਨ ਕਰਨ ਦੀ ਵਿਧੀ ਕੀ ਆ? ਵੀ ਮੈਡੀਟੇਸ਼ਨ ਕਿਵੇਂ ਕਰਨਾ ਹੈ, ਹਾਂ। ਉਹਦੀ ਅਸਲੀ ਵਿਧੀ। ਅੱਛਾ, ਪਹਿਲਾਂ ਮੈਡੀਟੇਸ਼ਨ ਕੀ ਹੁੰਦਾ, ਪਹਿਲਾਂ ਆਪਾਂ ਇਹ ਸਮਝੀਏ ਕਿ ਮੈਡੀਟੇਸ਼ਨ ਹੈ ਯੋਗ, ਅੱਛਾ। ਧਿਆਨ, ਮਤਲਬ ਕੰਸੰਟਰੇਸ਼ਨ ਕਹਿ ਲਓ, ਹੈ ਨਾ। ਕੰਸੰਟਰੇਟ ਕਰਨਾ, ਕਿਤੇ ਕਨੈਕਟ ਹੋਣਾ, ਉਹ ਹੈ ਮੈਡੀਟੇਸ਼ਨ। ਮੈਡੀਟੇਸ਼ਨ ਪਹਿਲਾਂ ਕਰਨ ਦੇ ਲਈ ਤੁਹਾਨੂੰ 3 ਚੀਜ਼ਾਂ ਦਾ ਖਿਆਲ ਰੱਖਣਾ ਹੈ ਵੀ ਕੀ ਕੀ ਕੰਮ ਕਰਦੀਆਂ ਨੇ ਉਹਦੇ ਲਈ। ਅੱਛਾ। ਪਹਿਲਾਂ ਹੈਗਾ ਮਨ, ਫਿਰ ਹੈਗੀ ਬੁੱਧੀ, ਫਿਰ ਆਪਣੇ ਸੰਸਕਾਰ, ਆਪਣੀ ਫੀਲਿੰਗ। ਮਨ ਕੀ ਕਰਦਾ ਹੈ? ਮਨ ਇੱਕ ਥਾਟ ਕ੍ਰੀਏਟ ਕਰਦਾ ਹੈ ਵੀ ਕੋਈ ਚੀਜ਼ ਤੁਸੀਂ ਸੋਚਦੇ ਹੋ ਜਿਹੜੀ, ਉਹ ਮਨ ਦੇ ਥਰੂ ਸੋਚਦੇ ਹੋ। ਜਿਹੜੀ ਬੁੱਧੀ ਹੈ ਆਪਣੀ, ਇੰਟਲੈਕਟ ਹੈ ਜਿਹੜੀ, ਉਹ ਉਸ ਨੂੰ ਵਿਜ਼ੂਅਲਾਈਜ਼ ਕਰਦੀ, ਉਹਨੂੰ ਬੁੱਧੀ ਦੇਖਦੀ ਹੈ। ਫਿਰ ਉਹ ਦੇਖਣ ਤੋਂ ਬਾਅਦ ਇੱਕ ਸੰਕਲਪ ਆਉਂਦਾ ਦਿਮਾਗ 'ਚ, ਇੱਕ ਫੀਲਿੰਗ ਆਉਂਦੀ ਹੈ ਉਹਨੂੰ ਦੇਖ ਕੇ ਕਿ ਕੀ ਹੋ ਰਿਹਾ ਹੈ। ਅੱਛਾ। ਸੋ ਇਹਦੇ 'ਚ 3 ਚੀਜ਼ਾਂ, ਮਨ, ਬੁੱਧੀ ਅਤੇ ਫੀਲਿੰਗ ਆਪਣੀ, ਇਹ 3 ਚੀਜ਼ਾਂ ਕੰਮ ਕਰਦੀਆਂ ਨੇ ਮੈਡੀਟੇਸ਼ਨ ਕਰਨ ਲਈ। ਅੱਛਾ, ਹੁਣ ਮੈਡੀਟੇਸ਼ਨ ਦੇ ਨਾਲ ਕੀ ਕੀ ਹੁੰਦਾ ਗਾ? ਮੈਡੀਟੇਸ਼ਨ ਦੇ ਨਾਲ ਕਰਨ ਦੇ ਨਾਲ ਇੱਕ ਤਾਂ ਤੁਹਾਡਾ ਮਨ ਬਹੁਤ ਸ਼ਾਂਤ ਹੁੰਦਾ, ਤੁਸੀਂ ਸਾਰਾ ਦਿਨ ਸ਼ਾਂਤ ਰਹਿੰਦੇ ਹੋ, ਖੁਸ਼ ਰਹਿੰਦੇ ਹੋ। ਤੁਹਾਡੇ ਜਿਹੜੇ ਰਿਸ਼ਤੇ ਨੇ ਉਹਨਾਂ 'ਚ ਮਜ਼ਬੂਤੀ ਆਉਂਦੀ ਹੈ। ਅਤੇ ਦੂਸਰੀ ਗੱਲ ਹੈ ਕਿ ਤੁਹਾਡੇ ਰੋਗ ਨੇ ਜਿਹੜੇ, ਉਹ ਖਤਮ ਹੁੰਦੇ ਨੇ, ਤੁਸੀਂ ਤੰਦਰੁਸਤ ਰਹਿੰਦੇ ਹੋ ਮੈਡੀਟੇਸ਼ਨ ਕਰਨ ਨਾਲ। ਕਿਉਂਕਿ ਮੈਡੀਟੇਸ਼ਨ ਕੀ ਹੈ? ਧਿਆਨ ਮਤਲਬ ਧਿਆਨ ਲਾਉਣਾ ਧਿਆਨ ਵੀ ਹੈ, ਇੱਕ ਧਿਆਨ ਰੱਖਣਾ ਧਿਆਨ ਵੀ ਹੈ, ਕਿ ਤੁਸੀਂ ਆਪਣਾ ਖੁਦ ਦਾ ਧਿਆਨ ਰੱਖਦੇ ਹੋ। ਉਹ ਧਿਆਨ ਤੁਸੀਂ ਕਿਵੇਂ ਰੱਖਣਾ, ਉਹਦੀ ਇੱਕ ਬਹੁਤ ਸੌਖੀ ਵਿਧੀ ਆ, ਅਤੇ ਉਹ ਆਪਾਂ ਹੁਣ ਪ੍ਰੈਕਟਿਸ ਕਰਾਂਗੇ। ਸਾਰਿਆਂ ਨੇ ਨਾਲ ਪ੍ਰੈਕਟਿਸ ਕਰਨੀ ਹੈ। ਤੁਸੀਂ ਪ੍ਰੈਕਟਿਸ ਕਰਕੇ ਦੇਖੋ ਤਾਂ ਤੁਹਾਨੂੰ ਉਹਦਾ ਨਾਲ ਦੀ ਨਾਲ ਅਸਰ ਪਤਾ ਲੱਗੂਗਾ ਕਿ ਕੀ ਅਸਰ ਹੁੰਦਾ। ਹੁਣ ਧਿਆਨ ਹੈਗਾ ਕਿ ਆਪਾਂ ਜਿਵੇਂ ਸੋਚਦੇ ਆਂਗੇ, ਕਿਸੇ ਬਾਰੇ ਸੋਚਦੇ ਆਪਾਂ, ਹੈ ਨਾ। ਸੋ ਉੱਦਾਂ ਹੀ ਕਰਨਾ ਬਸ ਆਪਾਂ। ਹੁਣ ਆਪਾਂ ਬੈਠੇ ਇੱਥੇ ਹਾਂ, ਪਰ ਆਪਾਂ ਇੱਥੋਂ ਬੈਠਿਆਂ ਨੇ ਆਪਦੇ ਘਰੇ ਜਾਣਾ, ਜਿੱਥੋਂ ਆਪਾਂ ਆਏ ਹਾਂ। ਆਪਣੇ ਘਰੇ ਮਤਲਬ ਜਿਵੇਂ ਆਪਾਂ ਆਏ ਸੀ ਬੱਸ 'ਚ, ਟ੍ਰੇਨ 'ਚ, ਐਰੋਪਲੇਨ 'ਚ, ਸੋ ਉਸੇ ਤਰ੍ਹਾਂ ਆਪਣੇ ਘਰੇ ਜਾਣਾ ਕਿਵੇਂ? ਪਹਿਲਾਂ ਰਿਲੈਕਸ ਹੋ ਕੇ ਬੈਠ ਜਾਣਾ। ਹੁਣ ਰਿਲੈਕਸ ਹੋ ਕੇ ਬੈਠ ਕੇ ਆਪਣਾ ਧਿਆਨ ਇੱਥੇ ਬਿਕੂਟੀ ਦੇ ਵਿੱਚ ਮੱਥੇ 'ਤੇ ਲੈ ਕੇ ਆਉਣਾ, ਔਰ ਮੱਥੇ 'ਤੇ ਧਿਆਨ ਲਾ ਕੇ ਉਸ ਤੋਂ ਬਾਅਦ ਆਪਾਂ ਇੱਥੋਂ ਘਰੇ ਜਾਣਾ। ਆਪਾਂ ਐਰੋਪਲੇਨ 'ਚ ਜਾਣਾ, ਐਰੋਪਲੇਨ 'ਚ ਜਾ ਕੇ ਬੈਠ ਜਾਣਾ। ਫਿਰ ਆਪਾਂ ਆਪਣੀ ਸਿਟੀ ਜਿੱਥੇ ਹੈਗੀ ਆਪਾਂ ਉੱਥੇ ਪਹੁੰਚੇ ਹਾਂ। ਉੱਥੋਂ ਕੋਈ ਵੀ ਗੱਡੀ ਲੈ ਕੇ ਜਾਂ ਕੋਈ ਵੀ ਬੱਸ ਲੈ ਕੇ ਆਪਾਂ ਆਪਣੇ ਘਰ ਪਹੁੰਚ ਗਏ। ਔਰ ਆਪਾਂ ਜਦੋਂ ਆਪਣੇ ਘਰੇ ਪਹੁੰਚੇ ਹਾਂ ਤਾਂ ਆਪਾਂ ਨੂੰ ਘਰ ਦਾ ਡੋਰ ਆਪਣੇ ਸਾਹਮਣੇ ਨਜ਼ਰ ਆ ਰਿਹਾ। ਆਪਾਂ ਡੋਰ ਖੋਲ੍ਹ ਕੇ ਅੰਦਰ ਗਏ ਹਾਂ, ਘਰ ਦੀ ਹਰੇਕ ਚੀਜ਼ ਨੂੰ ਦੇਖ ਰਹੇ ਹਾਂ, ਔਰ ਆਪਣੇ ਸਾਰੇ ਪਰਿਵਾਰ ਨੂੰ ਮਿਲ ਰਹੇ ਹਾਂ। ਆਪਾਂ ਸਾਰਿਆਂ ਨਾਲ ਗੱਲਾਂ ਕਰ ਰਹੇ ਹਾਂ, ਉਹਨਾਂ ਨੂੰ ਆਪਣਾ ਹਾਲ ਚਾਲ ਦੱਸ ਰਹੇ ਹਾਂ ਅਤੇ ਉਹਨਾਂ ਤੋਂ ਪੁੱਛ ਰਹੇ ਹਾਂ। ਗੱਲਾਂ ਕਰਦੇ ਰਹਿਣਾ ਆਪਣੇ ਪਰਿਵਾਰ ਨਾਲ। ਔਰ ਹੁਣ ਉਹਨਾਂ ਤੋਂ ਵਿਦਾ ਲੈ ਕੇ ਵਾਪਸ ਉਸੇ ਰਸਤੇ, ਜਿਸ ਰਸਤੇ ਆਪਾਂ ਗਏ ਹਾਂ, ਉਸੇ ਰਸਤੇ ਵਾਪਸ ਆਉਣਾ। ਵਾਪਸ ਆ ਕੇ ਆਪਦੀ ਜਗ੍ਹਾ 'ਤੇ ਬ੍ਰਿਕੂਟੀ ਦੇ ਵਿੱਚ ਮੱਥੇ ਦੇ ਵਿਚਕਾਰ ਆ ਕੇ ਬੈਠ ਜਾਓ। ਇਹ ਸੀ ਇੱਕ ਪ੍ਰੈਕਟਿਸ ਮੈਡੀਟੇਸ਼ਨ ਕਰਨ ਦੀ। ਬਹੁਤ ਵਧੀਆ। ਔਰ ਇੱਥੇ ਤੁਸੀਂ ਮੈਡੀਟੇਸ਼ਨ ਕਰਕੇ ਆਪਣੇ ਘਰੇ ਗਏ ਸੀ, ਤੁਸੀਂ ਸਾਰਾ ਕੁਝ ਦੇਖਿਆ, ਹੁਣ ਸਭ ਕੁਝ ਨਜ਼ਰ ਆਇਆ, ਉਵੇਂ ਸ਼ੀਸ਼ੇ ਦੀ ਤਰ੍ਹਾਂ ਆ ਗਿਆ, ਸਭ ਕੁਝ ਨਜ਼ਰ ਆਇਆ। ਘਰੇ ਪਹੁੰਚੇ, ਸਾਰਿਆਂ ਨਾਲ ਗੱਲਾਂ ਵੀ ਮਾਰੀਆਂ, ਫਿਰ ਮੁੜ ਕੇ ਵਾਪਸ ਆਏ। ਸੋ ਇਹ ਘਰ ਆਪਾਂ ਨੂੰ ਪਤਾ ਹੈ, ਕਿਉਂਕਿ ਆਪਾਂ ਇੱਥੋਂ ਹੁਣ ਆਏ ਹਾਂ ਐਸੇ ਜਰਨੀ 'ਚ। ਆਪਾਂ ਨੂੰ ਉਹਦੀ ਸਾਰੀ ਪਤਾ, ਸਾਡਾ ਘਰ ਕਿੱਥੇ ਹੈ ਕਿੱਥੇ ਨਹੀਂ। ਸੋ ਬਹੁਤ ਆਸਾਨੀ ਨਾਲ ਪਹੁੰਚ ਗਏ। ਸੇਮ ਪ੍ਰੈਕਟਿਸ ਕਰਨੀ ਹੈ ਉਹ ਪਰਮਾਤਮਾ ਦੇ ਘਰ ਪਹੁੰਚਣ ਦੀ। ਉਹਦੇ 'ਚ ਥੋੜ੍ਹੀ ਜਿਹੀ ਮੁਸ਼ਕਿਲ ਕੀ ਆਉਂਦੀ ਆਪਾਂ ਨੂੰ, ਕਿਉਂਕਿ ਆਪਾਂ ਨੂੰ ਉੱਥੇ ਪਤਾ ਨਹੀਂ ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ ਉੱਥੋਂ ਆਇਆ ਨੂੰ, ਕਿੰਨੇ ਕੁ ਜਨਮ ਲੈ ਕੇ ਆਪਾਂ ਇੱਥੇ ਹੀ ਤੁਰੇ ਫਿਰਦੇ ਹਾਂ। ਸੋ ਆਪਾਂ ਨੂੰ ਉਹਦਾ ਰਸਤਾ ਭੁੱਲਿਆ ਹੋਇਆ, ਪਰ ਉਹਦੀ ਪ੍ਰੈਕਟਿਸ ਜਿਉਂ-ਜਿਉਂ ਕਰਦੇ ਜਾਓਗੇ ਤੁਹਾਨੂੰ ਉਹਦਾ ਰਸਤਾ ਮਿਲਦਾ ਜਾਊਗਾ। ਸੋ ਇਸੇ ਤਰ੍ਹਾਂ ਪ੍ਰੈਕਟਿਸ ਆਪਾਂ ਪਰਮਾਤਮਾ ਦੇ ਘਰੇ ਜਾਣ ਦੀ ਕਰਨੀ ਹੈ, ਜਿਵੇਂ ਆਪਾਂ ਇਸ ਘਰ ਦੀ ਕੀਤੀ ਹੈ। ਉੱਥੇ ਜਾ ਕੇ ਆਪਾਂ ਆਪਣੇ ਪਰਿਵਾਰ ਨਾਲ ਗੱਲਾਂ ਕੀਤੀਆਂ ਨੇ, ਇੱਥੇ ਜਾ ਕੇ ਆਪਾਂ ਪਰਮਾਤਮਾ ਨਾਲ ਗੱਲਾਂ ਕਰਨੀਆਂ ਨੇ। ਪਰਮਾਤਮਾ ਨਾਲ ਗੱਲਾਂ ਕਰਕੇ ਵਾਪਸ ਆਉਣਾ। ਔਰ ਹੁਣ ਆਪਾਂ ਪਰਮਾਤਮਾ ਦੇ ਘਰੇ ਜਾਣ ਦੀ ਪ੍ਰੈਕਟਿਸ ਕਰਦੇ ਹਾਂ। ਤੁਸੀਂ ਵੀ ਸਾਰੇ ਜ਼ਰੂਰ ਕਰੋ, ਔਰ ਫਿਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ
ਕਿ ਤੁਸੀਂ ਪਹੁੰਚੇ ਸੀ ਉੱਥੇ ਕਿ ਨਹੀਂ ਪਹੁੰਚੇ ਸੀ। ਚਲੋ ਹੁਣ ਆਪਾਂ ਪਰਮਾਤਮਾ ਦੇ ਘਰੇ ਜਾਣ ਦੀ ਪ੍ਰੈਕਟਿਸ ਕਰਦੇ ਹਾਂ। ਫਿਰ ਰਿਲੈਕਸ ਹੋ ਕੇ ਬੈਠ ਜਾਣਾ, ਆਪਣਾ ਧਿਆਨ ਬ੍ਰਿਕੁਟੀ ਦੇ ਵਿੱਚ ਮੱਥੇ ਦੇ ਵਿਚਕਾਰ ਲੈ ਕੇ ਆਉਣਾ, ਆਪਣੇ ਆਪ ਨੂੰ ਇੱਕ ਚਮਕਦਾ ਹੋਇਆ ਸਿਤਾਰਾ ਸਟਾਰ ਵਿਜ਼ੂਅਲਾਈਜ਼ ਕਰਨਾ, ਔਰ ਇਹ ਸਟਾਰ ਇੱਥੋਂ ਨਿਕਲ ਕੇ ਉੱਪਰ ਜਾ ਰਹੇ ਆ ਆਸਮਾਨ ਦੇ ਵਿੱਚ, ਉਸ ਤੋਂ ਉੱਪਰ ਚੰਦ ਸਿਤਾਰਿਆਂ ਦੇ ਵਿੱਚ, ਫਿਰ ਉਸ ਤੋਂ ਉੱਪਰ ਇੱਕ ਲਾਲ ਕਲਰ ਦਾ ਪ੍ਰਕਾਸ਼, ਜਿੱਥੇ ਤੁਸੀਂ ਪਰਮ ਧਾਮ ਆਪਣੇ ਪਰਮਾਤਮਾ ਕੋਲ ਆਪਣੇ ਘਰ ਪਹੁੰਚੇ ਹੋ, ਔਰ ਆਪਣੇ ਸਾਹਮਣੇ ਪਰਮਾਤਮਾ ਨੂੰ ਵਿਜ਼ੂਅਲਾਈਜ਼ ਕਰਨਾ, ਸੇਮ ਚਮਕਦਾ ਹੋਇਆ ਸਿਤਾਰਾ ਆਪਣੇ ਵਰਗਾ, ਔਰ ਉਹਦੀ ਵਾਈਬ੍ਰੇਸ਼ਨ, ਉਹਦੀ ਸ਼ਕਤੀ ਆਪਣੇ ਅੰਦਰ ਭਰਨੀ ਹੈ, ਉਹਦੀ ਸ਼ਕਤੀ ਨੂੰ ਅੰਦਰ, ਸਾਰੀਆਂ ਗੁਣਾਂ ਨੂੰ ਆਪਣੇ ਅੰਦਰ ਸਮਾ ਲੈਣਾ। ਪਰਮਾਤਮਾ ਦੀ ਸਾਰੀ ਸ਼ਕਤੀ ਮੁਝ ਆਤਮਾ ਦੇ ਵਿੱਚ ਆ ਰਹੀ ਹੈ। ਮੈਂ ਆਤਮਾ ਪਰਮਾਤਮਾ ਦੀ ਸ਼ਕਤੀ ਨਾਲ ਭਰਪੂਰ ਹੋ ਚੁੱਕੀ ਹਾਂ। ਹੁਣ ਪਰਮਾਤਮਾ ਤੋਂ ਵਿਦਾ ਲੈ ਕੇ ਵਾਪਸੀ, ਉੱਥੋਂ ਵਾਪਸ ਆਉਂਦੇ ਹੋਏ ਧਰਤੀ ਦੇ ਜੋ ਵੀ ਇਨਸਾਨ ਨੇ ਸਾਰੀਆਂ ਆਤਮਾਵਾਂ ਨੂੰ ਸ਼ਕਤੀ ਪ੍ਰਦਾਨ ਕਰਨੀ ਹੈ। ਜੋ ਪਰਮਾਤਮਾ ਤੋਂ ਸ਼ਕਤੀ ਲੈਤੀ, ਉਹ ਜਿਵੇਂ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ, ਸਭ ਆਤਮਾ ਨੂੰ ਮਿਲ ਰਹੀਆਂ ਨੇ ਸ਼ਕਤੀਆਂ। ਔਰ ਵਾਪਸ ਆਓ, ਆਪਣੀ ਜਗ੍ਹਾ ਤੇ ਬ੍ਰਿਕੁਟੀ ਦੇ ਵਿੱਚ ਆ ਕੇ ਬੈਠੋ, ਔਰ ਇਸ ਸ਼ਕਤੀ ਸਾਰੇ ਆਪਣੇ ਸਰੀਰ ਨੂੰ, ਆਪਣੇ ਅੰਗ ਅੰਗ ਨੂੰ ਦਿਓ। ਹੁਣ ਤੁਸੀਂ ਵਾਪਸ ਆ ਗਏ ਹੋ, ਔਰ ਪਰਮਾਤਮਾ ਦੀ ਸ਼ਕਤੀ ਲੈ ਕੇ ਆ ਗਏ ਹੋ। ਤੁਸੀਂ ਹੁਣ ਸ਼ਕਤੀ ਮਹਿਸੂਸ ਕਰ ਸਕਦੇ ਹੋ ਕਿ ਮੈਨੂੰ ਇੱਕ ਸ਼ਕਤੀ ਮਿਲੀ ਹੈ, ਇੱਕ ਅੱਜ ਸ਼ਾਂਤੀ, ਸ਼ਾਂਤੀ, ਮਨ ਨੂੰ ਸ਼ਾਂਤੀ ਆ ਜਾਂਦੀ ਹੈ। ਔਰ ਮਨ ਜਿੰਨੀ ਦੇਰ ਆਪਾਂ ਬੋਲ ਰਹੇ ਸੀ, ਇਹ ਮਨ ਕਿਸੇ ਪਾਸੇ ਨਹੀਂ ਗਿਆ, ਨਹੀਂ ਜਾਂਦਾ, ਨਹੀਂ ਜਾਂਦਾ। ਸੋ ਇਸੇ ਤਰ੍ਹਾਂ ਪ੍ਰੈਕਟਿਸ ਕਰਨੀ ਹੈ। ਜੇ ਤੁਸੀਂ ਪ੍ਰੈਕਟਿਸ ਸੁਣ ਕੇ ਕਰਨੀ ਹੈ ਹਰ ਰੋਜ਼, ਕਿਉਂਕਿ ਸ਼ੁਰੂ 'ਚ ਆਪਾਂ ਨੂੰ ਖੁਦ ਨੂੰ ਪਤਾ ਨਹੀਂ ਲੱਗਦਾ, ਧਿਆਨ ਨਹੀਂ ਲੱਗਦਾ, ਤਾਂ ਇਸ ਪ੍ਰੈਕਟਿਸ ਨੂੰ ਸੁਣ ਕੇ ਕਰੋ। ਇੱਕ ਵੀਕ ਸੁਣ ਕੇ ਕਰੋ, ਫਿਰ ਉਸ ਤੋਂ ਬਾਅਦ ਤੁਸੀਂ ਖੁਦ ਕਰਨ ਲੱਗ ਜਾਓ, ਔਰ ਇੱਕ ਵੀਕ ਦੇ ਵਿੱਚ ਥੋੜਾ ਧਿਆਨ ਲੱਗਣਾ ਸ਼ੁਰੂ ਹੋ ਜਾਊਗਾ। 21 ਦਿਨ ਇਸ ਪ੍ਰੈਕਟਿਸ ਨੂੰ ਸ਼ੁਰੂ ਕਰੋ, ਔਰ 21 ਦਿਨਾਂ ਬਾਅਦ ਤੁਸੀਂ ਰਿਜ਼ਲਟ ਦੇਖਿਓ ਕਿ ਕੀ ਰਿਜ਼ਲਟ ਆ ਤੁਹਾਡਾ। ਤੁਹਾਡਾ ਮਨ ਸ਼ਾਂਤ ਰਹਿੰਦਾ ਹੈ, ਤੁਸੀਂ ਖੁਸ਼ ਰਹਿੰਦੇ ਹੋ, ਤੁਹਾਡੇ ਸਾਰੇ ਰਿਸ਼ਤੇ ਖੁਸ਼ ਨੇ। ਸੋ ਇਹਦੀ ਪ੍ਰੈਕਟਿਸ ਹਰ ਰੋਜ਼ ਰਾਤ ਨੂੰ ਪੈਣ ਲੱਗੇ ਜ਼ਰੂਰ ਕਰਨੀ ਹੈ, ਔਰ ਜਿਹੜੀ ਪ੍ਰੈਕਟਿਸ ਤੁਸੀਂ ਰਾਤ ਨੂੰ ਕਰਕੇ ਪਾਓਗੇ, ਇਹ ਤੁਹਾਡੇ ਸਾਰੀ ਰਾਤ ਉੱਤੇ ਅਸਰ ਕਰੂਗੀ। ਤੁਹਾਡੀ ਨੀਂਦ ਵਧੀਆ ਆਊਗੀ, ਔਰ ਜਦੋਂ ਤੁਸੀਂ ਸਵੇਰੇ ਉੱਠੋਗੇ, ਉੱਠਣ ਸਾਰ ਤੁਸੀਂ ਫੇਰੇ ਪ੍ਰੈਕਟਿਸ ਕਰਨੀ ਹੈ, ਤਾਂ ਉਹਦੇ ਨਾਲ ਤੁਹਾਡਾ ਸਾਰਾ ਦਿਨ ਬਹੁਤ ਵਧੀਆ ਰਹੂਗਾ। ਮੈਨੂੰ 5-6 ਦਿਨ ਹੋ ਗਏ ਨੀਂਦ ਨਹੀਂ ਸੀ ਆਉਂਦੀ। ਰਾਤ ਮੈਂ ਫਿਰ ਕਰਕੇ ਪਈ ਮੈਡੀਟੇਸ਼ਨ, ਅੱਛਾ, ਫਿਰ ਮੈਨੂੰ ਨੀਂਦ ਆ ਗਈ। ਮੈਂ ਰਾਤੀ ਪੈ ਗਈ ਸੀ ਨਾ, 6:30 ਪੈ ਗਈ ਸੀ, ਜਲਦੀ ਪੈ ਗਈ ਸੀ ਤੁਸੀਂ। ਜਲਦੀ ਪੈ ਗਈ ਸੀ। ਹਾਂਜੀ, 10 ਵਜੇ ਤਾਈਂ ਮੈਨੂੰ ਨੀਂਦ ਆਈ ਰਹੀ ਆ। ਸੋ ਇਹਦੇ ਨਾਲ ਇੱਕ ਹੋਰ ਗੱਲ ਹੈ, ਤੁਸੀਂ 10 ਵਜੇ ਤੋਂ ਪਹਿਲਾਂ ਸੌਂ ਜਾਣਾ, ਕਿਉਂਕਿ ਜਿਹੜੀ 10 ਵਜੇ ਤੋਂ ਨੀਂਦ 10 ਤੋਂ 2 ਵਜੇ ਤੱਕ ਆਉਂਦੀ ਹੈ ਨਾ, ਉਹ ਨੀਂਦ ਤੁਹਾਡੀ ਡੀਪ ਸਲੀਪ ਹੁੰਦੀ ਹੈ, ਜਿਹਦੇ 'ਚ ਤੁਸੀਂ ਰਿਲੈਕਸ ਹੁੰਦੇ ਹੋ। ਉਹਦੇ ਵਿੱਚ ਨਾ ਤੁਹਾਨੂੰ ਕੋਈ ਸੁਪਨਾ ਆਉਂਦਾ ਹੈ, ਨਾ ਮਨ ਥੋੜਾ ਇੱਧਰ ਉੱਧਰ ਭੱਜਦਾ ਹੈ। 10 ਤੋਂ 2 ਦੀ ਸਲੀਪ ਲੈਣੀ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਤੁਹਾਨੂੰ ਜਾਗ ਵੀ ਆ ਜਾਂਦੀ ਹੈ, ਤੁਹਾਨੂੰ ਨੀਂਦ ਨਹੀਂ ਵੀ ਆਉਂਦੀ, ਤਾਂ ਤੁਸੀਂ ਸੌਣ ਦੀ ਪ੍ਰੈਕਟਿਸ ਕਰੋ ਹੀ ਨਾ। ਉੱਠ ਕੇ ਮੈਡੀਟੇਸ਼ਨ ਉੱਠ ਕੇ ਬੈਠੋ, ਮੈਡੀਟੇਸ਼ਨ ਕਰੋ, 5 ਮਿੰਟ ਕਰੋ, 10 ਮਿੰਟ ਕਰੋ, ਤੁਹਾਨੂੰ ਨੀਂਦ ਫਿਰ ਆ ਜਾਣੀ ਹੈ ਦੁਬਾਰਾ। ਉਦੋਂ ਉਸ ਔਰ ਟਾਈਮ meditation, ਆਪਾਂ ਨੂੰ ਉਠਾਉਂਦਾ ਪਰਮਾਤਮਾ। ਹਾਂਜੀ, ਔਰ ਮੈਡੀਟੇਸ਼ਨ ਕਰਨੀ ਹੈ, ਟਰਾਈ ਕਰਨਾ ਅੱਖਾਂ ਖੋਲ ਕੇ, ਕਿਉਂਕਿ ਜੇ ਤੁਸੀਂ ਸੁੱਤੇ ਪਏ ਉੱਠ ਕੇ ਮੈਡੀਟੇਸ਼ਨ ਕਰਨ ਲੱਗੋਗੇ ਨਾ, ਅੱਖਾਂ ਮੀਚ ਕੇ ਕਰੋਗੇ, ਤਾਂ ਤੁਹਾਨੂੰ ਨੀਂਦ ਆ ਜਾਣੀ ਨੀਂਦ ਹੈ, ਆ ਜਾਣੀ। ਫਿਰ ਤੁਹਾਡਾ ਧਿਆਨ ਨਹੀਂ ਜਾਊਗਾ। ਅੱਖਾਂ ਖੋਲ ਕੇ ਹੀ ਪ੍ਰੈਕਟਿਸ ਕਰਨੀ ਹੈ, ਔਰ ਜੇ ਸ਼ੁਰੂ ਵਿੱਚ ਨਹੀਂ ਹੁੰਦਾ ਤਾਂ ਤੁਸੀਂ ਥੋੜੀ ਦੇਰ ਅੱਖਾਂ ਮੀਚੋ ਤੇ ਫਿਰ ਖੋਲਣ ਦੀ ਕੋਸ਼ਿਸ਼ ਕਰੋ। ਇਹਦੇ ਨਾਲ ਤੁਹਾਡਾ ਧਿਆਨ ਹੈ ਜਿਹੜਾ ਪਰਮਾਤਮਾ ਨਾਲ ਸਿੱਧਾ ਲੱਗੂ। ਸੋ ਪਰਮਾਤਮਾ ਦੀਆਂ ਸ਼ਕਤੀਆਂ ਸਾਰੇ ਲਓ। ਬਸ ਇਹੀ ਮੇਰੀ ਇੱਛਾ ਹੈ ਕਿ ਜੋ ਗਿਆਨ ਮੇਰੇ ਕੋਲੇ ਹੈ, ਮੈਨੂੰ ਪਰਮਾਤਮਾ ਤੋਂ ਮਿਲਿਆ, ਉਹ ਗਿਆਨ ਮੈਂ ਸਾਰਿਆਂ ਨੂੰ ਦੇ ਸਕਾਂ, ਤਾਂ ਕਿ ਸਾਰੇ ਇਹਦਾ ਫਾਇਦਾ ਲੈ ਸਕਣ, ਸਾਰੇ ਪਰਮਾਤਮਾ ਦੇ ਨੇੜੇ ਹੋ ਸਕਣ। ਪਰਮਾਤਮਾ ਦੇ ਬੱਚੇ ਆ, ਪਰਮਾਤਮਾ ਤੋਂ ਵਿਛੜੇ ਹੋਏ ਆ ਆਪਾਂ, ਹਾਂਜੀ, ਆਪਾਂ ਉਹਨੂੰ ਮਿਲ ਸਕੀਏ, ਉਹਨੂੰ ਮਿਲ ਸਕੀਏ। ਇਸ ਤੋਂ ਈਜ਼ੀ ਤਰੀਕਾ ਹੋਰ ਕੋਈ ਨਹੀਂ ਹੈ ਪਰਮਾਤਮਾ ਨੂੰ ਮਿਲਣ ਦਾ। ਹੁਣ ਜਿਹਨੇ ਵੀ ਇਹ ਪ੍ਰੈਕਟਿਸ
ਟਰਾਈ ਕੀਤੀ ਹੈ ਉਹ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਹੋ ਜਿਹਾ ਫੀਲ ਹੋਇਆ। ਔਰ ਜੇ ਕੋਈ ਤੁਹਾਡਾ ਕੁਐਸਚਨ ਹੈ ਤਾਂ ਵੀ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਤਾਂ ਮੈਂ ਉਹਦਾ ਰਿਪਲਾਈ ਜ਼ਰੂਰ ਕਰੂੰਗੀ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ ਐਂਡ ਆਪਦੇ ਸਾਰੇ ਫਰੈਂਡਸ ਨਾਲ, ਆਪਣੇ ਪਰਿਵਾਰ ਨਾਲ, ਸਾਰਿਆਂ ਨਾਲ ਸ਼ੇਅਰ ਕਰੋ ਤਾਂ ਕਿ ਹਰੇਕ ਇਸ ਦਾ ਫਾਇਦਾ ਲੈ ਸਕੇ। ਥੈਂਕ ਯੂ।